जसबीर भुल्लर की बाल साहित की पुस्तक है खूही का खजाना। पहली प्रेरणात्मक कहानी है इनाम का डंक। पहलों मैं कच्ची जमात च पढ़ता सी, कच्ची पास करन पिछों मैं पक्की च हो गया, फिर पक्की का भी सालाना इम्तिहान हो गया, हूँ पक्की जमात पास करन पिछों मैं पहली च हो जाना सी। इम्तिहान का नतीजा सुनाने लई मास्टर कुंदन लाल ने सारे नूं एक कमरे च बिठा लिया। मास्टर कुंदन लाल कोल एक मैला जिहा झोला सी, स्कूल आउण सारी उह झोला किल्ली नाल टंग दिंदे सी, पर उस दिन उन्होंने झोला अपने कोल ही रखी रख्या। उन्होंने झोले चों कुछ कागज़ कढ़े ते बोले, ये तुहाडा इम्तिहान का नतीजा है, खुशी की गल यह है कि तुसीं सारे ही पास हो। जिन्हां दे नंबर घट आए हन वह हुण तों ही मेहनत करियो ताकि नवीं जमात च तुसीं चंगे नंबर लवो। मैं बहुत खुश सां, मैं पहली जमात विच हो गया सी। जिन्हां विद्यार्थियों ने चंगे अंक हासिल किए सन उन्होंने हर साल वांग इस साल भी इनाम दिता जाना सी। मास्टर कुंदर लाल ने नावों की उस सूची पढ़ी, उस सूची च मेरा नाम भी सी। इनाम विच मैनू एक डंक मिलिया, सूहे रंग की पतली जी लक्कड़ की एक गुली का ना डंक सी। इस गुली के मोटे सिरे उत्ते एक तरेड़ बनी हुई सी, जे लिखना होवे तो उस तरेड़ च एक निब फसा ले दी सी, ते फिर दवात चो टोबे लै लैके जे जिन्ना मर्जी लिखी जाओ। मैं डंक नूं अपने झोले च रख लिया। मैं चाई चाई घर पहुंचिया, जदों घर दे जीआं नूं इनाम दा डंक दिखाउण लई मैं बस्ता मूधा कीता तो उस विच डंक नहीं सी, डंक शायद किधरे डिग पिया सी। मैं रोण हाका हो गया। पिता जी ने आख्या वह मास्टर कुंदर लाल नूं कहणगे, एक होर डंक दे दें। अगले दिन पिता जी ने मास्टर कुंदर लाल नूं सारी गल दसी। मास्टर कुंदर लाल कोल होर डंक नहीं सी, उन्हें झोले चो एक पेंसिल कढ़ी ते मेरे वल कर दित्ती। मैं बुझे जे मन नाल पेंसिल मास्टर कुंदर लाल दे हत्थों फड़ ली। पेंसिल सोहनी सी पर वह इनाम की पेंसिल नहीं सी। वो पेंसिल लैके मैनू खुशी नहीं सी हुई। वो डंक मेरी जिंदगी का पहला इनाम सी, वो डंक मेरे लिए बहुत कीमती सी। पिता जी ने शायद मेरा मन पढ़ लिया सी, उन्हें आख्या, वीर ये तो सिर्फ शुरू है, तू बहुत मेहनत करी, बहुत पढ़ी, फिर वेखी तेन किन्ने वड्डे वड्डे इनाम भी मिलेंगे। अगली कहानी रुझेवें भरिया दिन। स्कूल में छुट्टियां होने वाली सन, असी मौज मेले के रौंच सा, पर छेती साडा छुट्टियां का चा मठा पै गया। मास्टर कुंदन लाल ने कापियां उत्ते किन्ना सारा काम लिखवा दिता, वो काम असी छुट्टियां च करना सी। हुण की करिए, खेडन मलण लई तां वक्त ही नहीं सी रहा। सारिया बेलियां ने रल के सोचा तो फिर इस मुश्किल का हल भी लभ लिया। जे असी छुट्टी ला के छुट्टियां के पहले कुछ दिनों में ही काम मुका लईए तो बाकी बचतियां छुट्टियां च मौजा कर सकते स। छुट्टियां के पहले दिन ही साड़ी स्कीम लागू हो गई। सब तो पहला सुखे ने मेरे घर का कुंडा आ खड़काया, फिर सत्ता भी आ गया। असी तिना जणिया ने राह चो जैबे ते तेजे नूं भी नाल लै लिया। असी आपो अपने बस्ते चुके हुए सन। मावां ने साडे पल्ले रोटी भी बन दित्ती सी। मावां नूं पता सी पढ़ाई का काम करन वेले सानूं बहुत भुख लगदी सी। पिंड दी फिरनी दे नाल ही सूआ वगदा सी। सूए दे चढ़दे पाणी वन्नी मील कु दूर सुखे का बाग सी। उस बाग दे रुखां हेठ बैठ के असी पढ़ाई लिखाई का काम करना सी। असी सूए दी पुली तक पहुंचे तां साडे पैर थम गए। पुली टप के नहर वल जांदे कच्चे राह दे सज्जे पासे हरे भरे खेत सन। राह दे खब्बे पासे पिंड दी शाम लात सी। उत्थे रुखां दा जखीरा सी ते एक बेरी दा दरखत सी। वह रुख साडियां नज़रां दी मार हेठ आ गया। असी एक दूजे नूं धक्के दिंदे हुए बेरी वल दौड़े ते भुंजे ओह रात दे चढ़े हुए बेर चुकण लग पए। उस बेरी दे कुछ बेर हरे सन, कुछ पीले, कुछ लाल, पर वह बेर सारे दे सारे मिठे सन। बेर चुगण पिछों असी बेरी नूं रोड़े मारन लग पए। झड़े हुए बेरां नाल साडियां जेबां नहीं सन भर सकियां। असी चाहुंदे सां कुछ होर बेर झाड़ लईए, पर बेरी साडे रोड़ियां दी मार तों बहुत उच्ची सी। नहर उत्थों बहुती दूर नहीं सी। नहर दे एक पासे आवाजाई लई पटड़ी बनी सी, दूजे किनारे वल मले झड़ियां ते सरकंडा सी। मलियां नूं बेर लगे हुए सन, असी ऊणियां जेबां उत्थों भर सकदे सी। अपना काम भुल के असी नहर वल तुर पए। उत्थे पहुँच के असी मलियां वल दौड़े। मलियां दे बेर पूरी तरह पक्के नहीं सन, कोई टावा टला बेरी सूआ विखाई दिंदा सी। उन्हां मलियां नाल कंडे वध सन, बेर घट। पक्का बेर लभ के तोड़ना आसान नहीं सी, पर सानू कंडियां दी परवाह नहीं सी। असी बेर तोड़न लग पए। बेर तोड़न लई हथ दूर तक मले दे अंदर लैके जाना पैंदा सी। कंडे चुभण नाल साडे हथ ते बाहां सड़ू सड़ू करन लग पईआं, पर असी बेर तोड़दे रहे।
ਜਦੋਂ ਜੇਬਾਂ ਬੇਰਾਂ ਨਾਲ ਭਰ ਗਈਆਂ ਤਾਂ ਅਸੀਂ ਉੱਥੋਂ ਵਾਪਸ ਤੁਰ ਪਏ। ਸੂਏ ਦੀ ਪੁਲੀ ਉੱਤੇ ਪਹੁੰਚ ਕੇ ਅਸੀਂ ਸੁੱਖੇ ਦੇ ਬਾਗ ਵੱਲ ਮੁਹਾਰ ਮੋੜ ਲਈ। ਦਿਨ ਦੀ ਤਪਸ਼ ਵੱਧ ਰਹੀ ਸੀ, ਅਸੀਂ ਬੇਰ ਮੂੰਹ 'ਚ ਪਪੋਲ ਦੇ ਸੂਏ 'ਤੇ ਚੜ੍ਹਦੇ ਪਾਣੀ ਨੂੰ ਤੁਰ ਪਏ। ਜਦੋਂ ਅਸੀਂ ਬਾਗ ਤੱਕ ਪਹੁੰਚੇ ਬੇਰ ਮੁੱਕ ਗਏ ਸਨ। ਦਿਨ ਪੂਰਾ ਤਪਿਆ ਹੋਇਆ ਸੀ ਅਤੇ ਅਸੀਂ ਮੁੜਕੇ ਨਾਲ ਭਿੱਜ ਗਏ ਸਾਂ। ਸਾਨੂੰ ਸੂਏ 'ਚ ਨਹਾ ਲੈਣਾ ਚਾਹੀਦਾ, ਤਾਜ਼ਾ ਦਮ ਹੋ ਕੇ ਸਕੂਲ ਦਾ ਕੰਮ ਸ਼ੁਰੂ ਕਰਾਂਗੇ। ਇੱਕ ਜਣੇ ਦੀ ਰਾਏ ਸਾਰਿਆਂ ਦੀ ਸਾਂਝੀ ਹੋ ਗਈ। ਅਸੀਂ ਆਪਣੇ ਕੱਪੜੇ ਉਤਾਰ ਕੇ ਸੂਏ ਦੇ ਕਿਨਾਰੇ ਬਸਤਿਆਂ ਕੋਲ ਰੱਖੇ ਅਤੇ ਪਾਣੀ 'ਚ ਵੜ ਗਏ। ਅਸੀਂ ਪਤਾ ਨਹੀਂ ਕਿੰਨਾ ਕੁ ਚਿਰ ਨਹਾਉਂਦੇ ਰਹੇ, ਖਰਮਸਤੀ ਕਰਦੇ ਰਹੇ, ਲੰਮੀ ਚੁੱਭੀ ਮਾਰ ਕੇ ਆਪਣਾ ਦਮ ਪਕਾਉਂਦੇ ਰਹੇ। ਜਦੋਂ ਸਾਨੂੰ ਪੜ੍ਹਾਈ ਦਾ ਖਿਆਲ ਆਇਆ ਉਦੋਂ ਤੱਕ ਸਾਡੀ ਭੁੱਖ ਚਮਕ ਪਈ ਸੀ। ਅਸੀਂ ਆਪੋ ਆਪਣਾ ਬਸਤਾ ਅਤੇ ਕੱਪੜੇ ਚੁੱਕੇ, ਨੁੱਚੜਦੇ ਹੋਏ ਬਾਗ ਵੱਲ ਦੌੜੇ। ਕੱਪੜੇ ਪਹਿਨ ਕੇ ਅਸੀਂ ਰੋਟੀ ਖਾਣ ਬੈਠ ਗਏ। ਖਾਣਾ ਖਾਂਦਿਆਂ ਸੁੱਖੇ ਨੇ ਇਕੱਲੋ ਘਰ ਗੱਲ ਸੁਣਾ ਦਿੱਤੀ, ਪਤਾ ਹੈ ਸਾਡੇ ਬਾਗ 'ਚ ਇੱਕ ਛਲੇਡਾ ਰਹਿੰਦਾ। ਛਲੇਡਾ? ਸਾਰਿਆਂ ਦਾ ਸਾਹ ਸੁੱਤਿਆ ਗਿਆ। ਹਾਂ, ਪਰ ਡਰਨ ਵਾਲੀ ਕੋਈ ਗੱਲ ਨਹੀਂ, ਉਹ ਆਉਂਦਾ ਕੁਛ ਨਹੀਂ। ਸੁੱਖੇ ਨੇ ਧਰਵਾਸ ਦਿੱਤਾ। ਤੈਨੂੰ ਕਿਸ ਤਰ੍ਹਾਂ ਪਤਾ? ਜੈਬੇ ਨੇ ਪੁੱਛਿਆ। ਪਿਛਲੇ ਹਫ਼ਤੇ ਭਾਊ ਖੇਤਾਂ ਨੂੰ ਪਾਣੀ ਲਾਉਣ ਆਇਆ ਸੀ, ਉਹਨੇ ਵੇਖਿਆ ਇੱਕ ਬਾਂਦਰ ਕੇਲੇ ਉੱਤੇ ਚੜਿਆ ਹੋਇਆ ਸੀ। ਉਹ ਕੇਲੇ ਤੋੜ ਤੋੜ ਖਾ ਰਿਹਾ ਸੀ। ਜਦੋਂ ਭਾਊ ਨੇ ਉਹਨੂੰ ਛਿਛਕਾਰਿਆ ਤਾਂ ਉਹਨੇ ਨਾਲ ਦੇ ਰੁੱਖ ਉੱਤੇ ਛਾਲ ਮਾਰ ਦਿੱਤੀ ਅਤੇ ਆਦਮੀ ਬਣ ਕੇ ਇੱਕ ਟਾਹਣੇ ਉੱਤੇ ਬੈਠ ਗਿਆ। ਭਾਊ ਨੂੰ ਝੱਟ ਪਤਾ ਲੱਗ ਗਿਆ ਕਿ ਉਹ ਛਲੇਡਾ ਸੀ। ਹਾਂ, ਛਲੇਡੇ ਦੀ ਇਹੋ ਨਿਸ਼ਾਨੀ ਹੁੰਦੀ, ਉਹ ਸ਼ਕਲਾਂ ਬਦਲ ਲੈਂਦਾ। ਸੱਤੇ ਨੇ ਸੁੱਖੇ ਦੀ ਗੱਲ ਉੱਤੇ ਸਹੀ ਪਾਈ। ਫਿਰ ਕੀ ਹੋਇਆ? ਤੇਜਾ ਛਿਣ ਭਰ ਲਈ ਬੁਰਕੀ ਮੂੰਹ 'ਚ ਪਾਉਣੀ ਭੁੱਲ ਗਿਆ। ਭਾਊ ਨੇ ਘਬਰਾਏ ਹੋਏ ਨੇ ਉਹਦੇ ਢੀਮ ਮਾਰੀ ਤੋਂ ਗੇਂਦ ਬਣ ਕੇ ਭੁੰਜੇ ਡਿੱਗ ਪਿਆ। ਫਿਰ? ਜੈਬਾ ਕੁਝ ਵਧੇਰੇ ਡਰ ਗਿਆ ਜਾਪਦਾ ਸੀ। ਭਾਊ ਨੇ ਉਹਦੇ ਵਿਘਾਤੀ ਕਹੀ ਮਾਰੀ ਤਾਂ ਉਹ ਦੁੱਪੜ ਪੈਸਾ ਬਣ ਗਿਆ। ਭਾਊ ਉਹਦੇ ਕਹੀ ਮਾਰਦਾ ਰਿਹਾ, ਪਰ ਕਹੀ ਦੇ ਵਾਰਾਂ ਨਾਲ ਦੁੱਪੜ ਪੈਸੇ ਨੂੰ ਕੀ ਹੋਣਾ ਸੀ? ਭਾਊ ਨੇ ਕਹੀ ਨਾਲ ਪੈਸੇ ਵਾਲੀ ਥਾਂ ਖੱਗ ਦਿੱਤੀ ਅਤੇ ਪੈਸੇ ਸਮੇਤ ਮਿੱਟੀ ਖਾਲ 'ਚ ਸੁੱਟ ਦਿੱਤੀ। ਗੱਲ ਮੁੱਕੀ ਤਾਂ ਸਾਰੇ ਸਹਿਮੇ ਹੋਏ ਸਨ, ਕਿਸੇ ਨੂੰ ਕੋਈ ਗੱਲ ਨਾ ਆਉੜੀ। ਹੁਣ ਰਾਤ ਵੇਲੇ ਉਹਦੇ ਨਾਲ ਪਾਣੀ ਲਾਉਣ ਕੋਈ ਨਹੀਂ ਆਉਂਦਾ। ਭਾਊ ਕਹਿੰਦਾ ਹੈ ਛਲੇਡੇ ਦੀ ਕਹਾਣੀ ਝੂਠੀ ਹੈ, ਉਹਨੇ ਆਪੇ ਬਣਾਈ ਸੀ, ਪਰ ਉਹਦੀ ਗੱਲ ਕੋਈ ਮੰਨਣ ਨੂੰ ਤਿਆਰ ਹੀ ਨਹੀਂ। ਹੁਣ ਜਦੋਂ ਵੀ ਰਾਤ ਵੇਲੇ ਪਾਣੀ ਦੀ ਵਾਰੀ ਹੁੰਦੀ ਹੈ, ਭਾਊ ਨੂੰ ਇਕੱਲੇ ਨੂੰ ਹੀ ਆਉਣਾ ਪੈਂਦਾ। ਸੁੱਖਾ ਹੱਸਿਆ, ਕੀ ਪਤਾ ਭਾਊ ਸੱਚੀ ਕਹਿ ਰਿਹਾ ਹੋਵੇ। ਜੈਬਾ ਬੋਲੇ, ਹਾਂ ਕੀ ਪਤਾ, ਆਪਾਂ ਕੇਲੇ ਦੀ ਲੰਗੂਰ ਲੂੰਗਰ ਵਹਿੰਦੇ ਹਾਂ। ਜੇ ਭਾਊ ਦੀ ਗੱਲ ਸੱਚੀ ਹੋਈ ਤਾਂ ਲੂੰਗਰ ਨਾਲੋਂ ਕੇਲੇ ਟੁੱਟਿਆਂ ਦਾ ਪਤਾ ਲੱਗ ਜੂ। ਮੈਂ ਆਪਣੀ ਰਾਏ ਦੱਸੀ। ਮੇਰੀ ਸਲਾਹ ਸਾਰਿਆਂ ਦੇ ਮੰਨਣ 'ਚ ਆ ਗਈ। ਅਸੀਂ ਕੇਲਿਆਂ ਦੇ ਬੂਟਿਆਂ ਵੱਲ ਤੁਰ ਪਏ। ਉੱਥੇ ਕੇਲਿਆਂ ਦੇ ਕਈ ਬੂਟੇ ਸਨ। ਉਹਨਾਂ ਵਿੱਚੋਂ ਦੋ ਬੂਟਿਆਂ ਦੇ ਲੂੰਗਰਾਂ ਲਟਕ ਰਹੀਆਂ ਸਨ। ਉਹਨਾਂ ਲੂੰਗਰਾਂ ਦੇ ਕੇਲੇ ਪੂਰੇ ਵਿਖਾਈ ਦੇ ਰਹੇ ਸਨ, ਕੇਲੇ ਤਾਂ ਪੂਰੇ ਨਹੀਂ। ਬੋਲਿਆ, ਕੀ ਪਤਾ ਛਲੇਡੇ ਨੇ ਕੇਲੇ ਲੂੰਗਰ ਦੇ ਵਿੱਚੋਂ ਵਿੱਚੋਂ ਤੋੜ ਕੇ ਖਾ ਲਏ ਹੋਣ। ਬਾਹਰੋਂ ਤਾਂ ਲੂੰਗਰ ਪੂਰੇ ਹੀ ਦਿਸੂ। ਦੂਜੇ ਨੇ ਆਪਣੀ ਸ਼ੰਕਾ ਦੱਸੀ। ਆਪਾਂ ਕੇਲੇ ਗਿਣ ਲੈਂਦੇ ਹਾਂ, ਜੇ ਕਿਸੇ ਇੱਕ ਲੂੰਗਰ 'ਚ ਕੇਲੇ ਘੱਟ ਹੋਏ ਤਾਂ ਇਹਦਾ ਮਤਲਬ ਇਹ ਹੋਊ ਕਿ ਕੇਲੇ ਛਲੇਡੇ ਨਹੀਂ ਖਾਧੇ ਨੇ। ਮੈਂ ਮੁੜ ਆਪਣੀ ਸਲਾਹ ਦੇ ਦਿੱਤੀ। ਉਹਨਾਂ ਮੁੜ ਮੇਰੀ ਗੱਲ ਮੰਨ ਲਈ। ਲੂੰਗਰਾਂ ਸਾਡੇ ਕੱਦਾਂ ਤੋਂ ਕੁਝ ਉਤਾਂਹ ਲਟਕ ਰਹੀਆਂ ਸਨ। ਅਸੀਂ ਕੇਲਿਆਂ ਨੂੰ ਹੱਥਾਂ ਨਾਲ ਛੋਹ ਕੇ ਨਹੀਂ ਸੀ ਗਿਣ ਸਕਦੇ। ਅਸੀਂ ਕੇਲੇ ਨਜ਼ਰਾਂ ਨਾਲ ਗਿਣਨ ਲੱਗ ਪਏ। ਨਜ਼ਰਾਂ ਬਾਰ ਬਾਰ ਉਲਝ ਜਾਂਦੀਆਂ ਸਨ ਅਤੇ ਕੇਲਿਆਂ ਦੀ ਗਿਣਤੀ ਮੁੱਢੋ ਸੁੱਢੋ ਕਰਨੀ ਪੈਂਦੀ ਸੀ। ਅਸੀਂ ਛੇਤੀ ਉਕਤਾ ਗਏ। ਵੈਸੇ ਵੀ ਕੇਲੇ ਕੱਚੇ ਸਨ। ਅਸੀਂ ਮੁੜ ਉੱਥੇ ਹੀ ਆ ਗਏ ਜਿੱਥੇ ਬਸਤੇ ਪਏ ਸਨ। ਹਾਲੇ ਅਸੀਂ ਬੈਠੇ ਵੀ ਨਹੀਂ ਸੀ ਕਿ ਤੇਜੇ ਨੇ ਸਿਆਣੀ ਸਲਾਹ ਦਿੱਤੀ ਸਾਨੂੰ ਛਲੇਡੇ ਵਾਲੇ ਬਾਗ 'ਚ ਬੈਠ ਕੇ ਪੜ੍ਹਾਈ ਨਹੀਂ ਕਰਨੀ ਚਾਹੀਦੀ। ਅਸੀਂ ਨਿਉਂ ਕੇ ਬਸਤੇ ਚੁੱਕ ਲਏ। ਛਲੇਡੇ ਦਾ ਡਰ ਤਾਂ ਐਵੇਂ ਬਹਾਨਾ ਮਾਤਰ ਹੀ ਸੀ। ਸਾਡੇ ਤੋਂ ਵੱਡਾ ਛਲੇਡਾ ਹੋਰ ਕੌਣ ਸੀ ਭਲਾ? ਅਸੀਂ ਘਰੋਂ ਕਿਸੇ ਹੋਰ ਕੰਮ ਲਈ ਆਏ ਸਾਂ ਅਤੇ ਕੁਝ ਹੋਰ ਕਰਕੇ ਵਾਪਸ ਘਰਾਂ ਨੂੰ ਤੁਰ ਪਏ ਸਾਂ। ਧੰਨਵਾਦ। ਅਗਲੀ ਪ੍ਰੇਰਨਾਤਮਕ ਕਹਾਣੀ ਹੈ ਖੂਹੀ ਦਾ ਖਜ਼ਾਨਾ। ਉਹ ਦੋ ਜਣੇ ਸਨ। ਵਗਦੀਆਂ ਲੂਹਾਂ ਵਾਲੀ ਇੱਕ ਦੁਪਹਿਰੇ ਉਹ ਸਾਡੇ ਘਰ ਆਏ ਸਨ। ਉਹਨਾਂ ਦੋਹਾਂ 'ਚੋਂ ਇੱਕ ਸਾਡਾ ਰਿਸ਼ਤੇਦਾਰ ਸੀ, ਗੁਰਬਚਨ ਸਿੰਘ, ਅਤੇ ਦੂਸਰੇ ਦਾ ਨਾਮ ਮੰਗਲ ਸਿੰਘ ਸੀ। ਉਹ ਦੂਸਰਾ ਗੁਰਬਚਨ ਸਿੰਘ ਦਾ ਦੋਸਤ ਸੀ। ਉਹਨਾਂ ਨੂੰ ਤੇਹ ਲੱਗੀ ਹੋਈ ਸੀ, ਘੜੇ ਦਾ ਪਾਣੀ ਬਕਲਿਆ ਹੋਇਆ ਸੀ। ਪ੍ਰਾਹੁਣਿਆਂ ਨੂੰ ਇਹੋ ਜਿਹਾ ਪਾਣੀ ਪਿਆਉਣਾ ਠੀਕ ਨਹੀਂ ਸੀ। ਪਿਤਾ ਜੀ ਨੇ ਬਾਲਟੀ ਚੁੱਕੀ ਅਤੇ ਖੂਹੀ ਉੱਤੇ ਪਾਣੀ ਲੈਣ ਚਲੇ ਗਏ। ਖੂਹੀ ਸਾਡੇ ਬਾਹਰਲੇ ਬੂਹੇ ਦੇ ਐਨ ਸਾਹਮਣੇ ਸੀ। ਉਸ ਖੂਹੀ ਦਾ ਘੇਰਾ ਬਹੁਤ ਨਿੱਕਾ ਸੀ। ਖੂਹੀ ਅੰਦਰ ਝਾਕਿਆਂ ਪਾਣੀ ਇੱਕਦਮ ਨਹੀਂ ਸੀ ਦਿਸਦਾ। ਪਾਣੀ ਬਹੁਤ ਦੂਰ ਸੀ। ਜਿੱਥੇ ਕੁ ਪਾਣੀ ਸੀ ਉੱਥੇ ਬਹੁਤ ਹਨੇਰਾ ਸੀ। ਜਦੋਂ ਪਾਣੀ ਹਿਲਦਾ ਸੀ ਤਾਂ ਉਹਦੀ ਲਿਸ਼ਕੋਰ ਤੋਂ ਪਾਣੀ ਦੇ ਉੱਥੇ ਹੋਣ ਦਾ ਪਤਾ ਲੱਗਦਾ ਸੀ। ਪਿਤਾ ਜੀ ਨੇ ਲੱਜ ਨਾਲ ਬਾਲਟੀ ਬੰਨੀ, ਖੂਹੀ 'ਚ ਉਤਾਰ ਦਿੱਤੀ। ਉਹਨਾਂ ਪੌਣੀ ਨੂੰ ਗੇੜਾ ਦੇ ਕੇ ਬਾਰ ਬਾਰ ਛੱਡਿਆ ਤਾਂ ਕਿ ਪਾਣੀ ਬਾਲਟੀ 'ਚ ਚੰਗੀ ਤਰ੍ਹਾਂ ਭਰ ਜਾਏ। ਜਦੋਂ ਬਾਲਟੀ ਪੂਰੀ ਤਰ੍ਹਾਂ ਡੁੱਬ ਗਈ ਤਾਂ ਪਿਤਾ ਜੀ ਨੇ ਪੌਣੀ ਨੂੰ ਗੇੜਨਾ ਸ਼ੁਰੂ ਕੀਤਾ। ਲੱਜ ਪੌਣੀ ਦੁਆਲੇ ਲਿਪਟਦੀ ਰਹੀ ਅਤੇ ਬਾਲਟੀ ਹੌਲੀ ਹੌਲੀ ਉੱਧਰ ਆਉਂਦੀ ਗਈ। ਬਾਲਟੀ ਮਸਾਂ ਖੂਹੀ ਦੇ ਅੱਧ ਤੱਕ ਹੀ ਪਹੁੰਚੀ ਸੀ ਕਿ ਅਚਾਨਕ ਲੱਜ ਦੀ ਗੰਢ ਖੁੱਲ੍ਹ ਗਈ।
ਬਾਲਟੀ ਪਾਣੀ 'ਚ ਡਿੱਗ ਪਈ। ਛੜਾਪ ਦੀ ਆਵਾਜ਼ ਆਈ। ਕਿੰਨਾ ਸਾਰਾ ਪਾਣੀ ਉਤਾਂਹ ਨੂੰ ਉਛਲਿਆ ਅਤੇ ਬਾਲਟੀ ਡੁੱਬ ਗਈ। ਪਾਣੀ ਮੁੜ ਸ਼ਾਂਤ ਹੋ ਗਿਆ। ਖੂਹ 'ਚ ਬਾਲਟੀ ਡੁੱਬਣ ਦੀ ਖਬਰ ਉਸੇ ਪਲ ਦੋ ਚੌਂ ਘਰਾਂ ਤੱਕ ਪਹੁੰਚ ਗਈ। ਕੁਝ ਲੋਕ ਉੱਥੇ ਇਕੱਠੇ ਹੋ ਗਏ। ਪ੍ਰਾਹੁਣੇ ਵੀ ਬਾਹਰ ਆ ਗਏ। ਖੂਹ 'ਚ ਡੁੱਬੀ ਹੋਈ ਬਾਲਟੀ ਕੱਢਣ ਲਈ ਇੱਕ ਗੁਆਂਢੀ ਘਰੋਂ ਕੁੰਡਾ ਲੈ ਆਇਆ। ਕੁੰਡਾ ਇੱਕ ਲੋਹੇ ਦਾ ਚੌਕਟਾ ਸੀ। ਚੌਕਟੇ ਨੂੰ ਲੋਹੇ ਦੀਆਂ ਕੁੰਡੀਆਂ ਲੱਗੀਆਂ ਸਨ। ਉਸ ਕੁੰਡੇ ਨੂੰ ਲੱਜ ਨਾਲ ਬੰਨ੍ਹ ਕੇ ਖੂਹ 'ਚ ਸੁੱਟਿਆ ਗਿਆ ਅਤੇ ਫਿਰ ਕੁੰਡੇ ਨੂੰ ਪੂਰੀ ਖੂਹ 'ਚ ਫੇਰਿਆ ਗਿਆ। ਇਹੋ ਕਾਰਵਾਈ ਕਈ ਵਾਰ ਦੁਹਰਾਈ ਗਈ, ਪਰ ਕੁੰਡੇ ਦੀ ਕਿਸੇ ਵੀ ਕੁੰਡੀ ਨਾਲ ਬਾਲਟੀ ਨਹੀਂ ਫਸੀ। ਹੁਣ ਇਹ ਸਵਾਲ ਸਾਰਿਆਂ ਦੇ ਚਿਹਰਿਆਂ ਉੱਤੇ ਸੀ। ਸਾਡੇ ਪ੍ਰਾਹੁਣਿਆਂ 'ਚੋਂ ਇੱਕ ਜਣਾ ਬੋਲਿਆ, ਭਰਾਓ ਬਾਲਟੀ ਤਾਂ ਨਿਕਲ ਆਊ, ਪਰ ਮੈਨੂੰ ਖੂਹ 'ਚ ਉਤਰਨਾ ਪਊ। ਨਾ ਮੰਗਲ ਸਿਆਂ, ਤੂੰ ਇਸ ਤਰ੍ਹਾਂ ਕਰਨ ਦਾ ਨਾ ਸੋਚ, ਨਹੀਂ ਜਾਣੀਏ, ਪਿਤਾ ਜੀ ਨੇ ਆਖਿਆ। ਉੱਥੇ ਖਲੋਤੇ ਲੋਕਾਂ ਨੇ ਵੀ ਇਹਨੂੰ ਵਰਜਿਆ। ਮੈਨੂੰ ਕੁਛ ਨਹੀਂ ਹੁੰਦਾ, ਉਹ ਹੱਸਿਆ। ਉਹਨੇ ਅਗਾਂਹ ਹੋ ਕੇ ਖੂਹ ਅੰਦਰ ਝਾਕਿਆ, ਫਿਰ ਜਿਵੇਂ ਆਪਣੇ ਆਪ ਨਾਲ ਗੱਲ ਕੀਤੀ, ਇਹ ਖੂਹ ਤਾਂ ਪਤਾਲ ਤੱਕ ਡੂੰਘੀ ਹੈ, ਪਤਾ ਨਹੀਂ ਇੰਨੀ ਹੇਠਾਂ ਸਾਹ ਲੈਣ ਜੋਗੀ ਹਵਾ ਵੀ ਹੋਊ ਕਿ ਨਹੀਂ। ਪੰਗਾ ਕਾਹਨੂੰ ਲੈਣਾ? ਦੂਜੇ ਪ੍ਰਾਹੁਣੇ ਗੁਰਬਚਨ ਸਿੰਘ ਨੇ ਵੀ ਉਹਨੂੰ ਰੋਕਿਆ, ਪਰ ਮੰਗਲ ਸਿੰਘ ਨੇ ਖੂਹ 'ਚ ਉਤਰਨ ਦਾ ਧਾਰ ਲਿਆ ਸੀ। ਉਹਨੇ ਲੱਜ ਦੇ ਸਿਰੇ ਉੱਤੇ ਦੋ ਗੰਢਾਂ ਬੰਨ੍ਹੀਆਂ, ਗੰਢਾਂ ਉੱਤੇ ਪੈਰ ਫਸਾ ਕੇ ਖੂਹ 'ਚ ਲੈ ਗਿਆ। ਬਾਹਰ ਖੜ੍ਹੇ ਬੰਦਿਆਂ ਨੇ ਲੱਜ ਨੂੰ ਹੌਲੀ ਹੌਲੀ ਢਿੱਲਾ ਛੱਡਣਾ ਸ਼ੁਰੂ ਕਰ ਦਿੱਤਾ। ਨਾ ਖੂਹ 'ਚ ਉਤਰਨ ਵਾਲੇ ਨੇ ਖਤਰੇ ਦਾ ਅੰਦਾਜ਼ਾ ਲਾਇਆ ਸੀ, ਨਾ ਉਤਾਰਨ ਵਾਲਿਆਂ ਨੇ। ਲੱਜ ਮੰਗਲ ਸਿੰਘ ਦੇ ਭਾਰ ਨਾਲ ਝੂਲਣ ਲੱਗ ਪਈ ਸੀ। ਉਹ ਕਦੀ ਖੂਹ ਦੇ ਇੱਕ ਪਾਸੇ ਵੱਜਦਾ ਸੀ, ਕਦੇ ਦੂਜੇ ਪਾਸੇ। ਇਹ ਮਾਰ ਉਹਨੇ ਬਹੁਤੀ ਦੇਰ ਤੱਕ ਨਹੀਂ ਸੀ ਝੱਲ ਸਕਣੀ। ਇਸ ਮਾਰ ਨਾਲ ਉਹਨੇ ਨਿਢਾਲ ਹੋ ਜਾਣਾ ਸੀ ਅਤੇ ਉਹਦੇ ਹੱਥ ਲੱਜ ਤੋਂ ਛੁੱਟ ਜਾਣੇ ਸਨ। ਇੰਨੀ ਉਚਾਈ ਤੋਂ ਡਿੱਗ ਕੇ ਉਹਨੇ ਜਿਉਂਦਾ ਵੀ ਨਹੀਂ ਸੀ ਬਚਣਾ। ਪਰ ਮੰਗਲ ਸਿੰਘ ਨੂੰ ਇਸ ਮੁਸੀਬਤ ਨਾਲ ਨਜਿੱਠਣਾ ਆਉਂਦਾ ਸੀ। ਉਹਨੇ ਪਿੱਠ ਖੂਹ ਦੇ ਇੱਕ ਪਾਸੇ ਲਾ ਲਈ ਅਤੇ ਪੈਰ ਦੂਜੇ ਪਾਸੇ। ਉਹਨੇ ਮਦਦਗਾਰਾਂ ਨੂੰ ਲੱਜ ਮੁੜ ਹੌਲੀ ਹੌਲੀ ਢਿੱਲੀ ਛੱਡਣ ਲਈ ਆਖਿਆ ਅਤੇ ਫਿਰ ਪਿੱਠ ਅਤੇ ਪੈਰਾਂ ਦੇ ਆਸਰੇ ਹੇਠਾਂ ਜਾਣਾ ਸ਼ੁਰੂ ਕਰ ਦਿੱਤਾ, ਜਿਵੇਂ ਪੌੜੀਆਂ ਉਤਰੀਦਾ। ਲੋਕ ਸਾਹ ਸੂਤ ਕੇ ਮੰਗਲ ਸਿੰਘ ਦਾ ਕਰਤੱਵ ਦੇਖਦੇ ਰਹੇ। ਉਹ ਆਖਿਰਕਾਰ ਖੂਹ ਦੇ ਪਾਣੀ ਤੱਕ ਪਹੁੰਚ ਗਿਆ। ਪਾਣੀ ਮੰਗਲ ਸਿੰਘ ਦੇ ਗਲ ਤੱਕ ਡੂੰਘਾ ਸੀ। ਮੰਗਲ ਸਿੰਘ ਨੇ ਲੱਜ ਛੱਡ ਦਿੱਤੀ ਅਤੇ ਫਿਰ ਖੂਹ 'ਚ ਨਹਾਉਣ ਲੱਗ ਪਿਆ, ਜਿਵੇਂ ਕੋਈ ਬਾਲ 'ਚ ਬੱਚੇ 'ਚ ਨਹਾਉਂਦਾ ਹੈ। ਉਹਦੀ ਥਕਾਵਟ ਨੂੰ ਕੁਝ ਰਾਹਤ ਮਿਲੀ ਤਾਂ ਖੂਹ ਦੇ ਗੇੜੇ ਲਾਉਣ ਲੱਗ ਪਿਆ। ਇੱਕ ਥਾਂ ਖਲੋ ਕੇ ਪਾਣੀ 'ਚ ਚੁੱਭੀ ਲਾਈ। ਜਦੋਂ ਪਾਣੀ 'ਚੋਂ ਬਾਹਰ ਆਇਆ ਤਾਂ ਉਹਨੇ ਇੱਕ ਨਹੀਂ, ਪਾਣੀ 'ਚੋਂ ਦੋ ਬਾਲਟੀਆਂ ਲੱਭ ਲਈਆਂ ਸਨ। ਮੰਗਲ ਸਿੰਘ ਨੇ ਦੋਵੇਂ ਬਾਲਟੀਆਂ ਲੱਜ ਨਾਲ ਬੰਨ੍ਹ ਦਿੱਤੀਆਂ ਅਤੇ ਲੱਜ ਨੂੰ ਹਿਲਾਇਆ। ਇਹ ਲੱਜ ਉੱਪਰ ਖਿੱਚਣ ਦਾ ਇਸ਼ਾਰਾ ਸੀ। ਬਾਹਰ ਵਾਲਿਆਂ ਨੇ ਬਾਲਟੀਆਂ ਖੋਲ੍ਹ ਕੇ ਲੱਜ ਮੁੜ ਖੂਹ 'ਚ ਸੁੱਟ ਦਿੱਤੀ ਤਾਂ ਕਿ ਮੰਗਲ ਸਿੰਘ ਲੱਜ ਦੇ ਆਸਰੇ ਖੂਹ 'ਚੋਂ ਬਾਹਰ ਆ ਜਾਏ। ਪਰ ਮੰਗਲ ਸਿੰਘ ਨੇ ਇਸ ਦੌਰਾਨ ਚੁੱਭੀ ਮਾਰ ਕੇ ਖੂਹ 'ਚੋਂ ਇੱਕ ਚਿੱਬੀ ਟਰੰਕੀ ਲੱਭ ਲਈ ਸੀ। ਉਹ ਟਰੰਕੀ ਵੀ ਬਾਲਟੀਆਂ ਵਾਂਗੀ ਖੂਹ 'ਚੋਂ ਬਾਹਰ ਕੱਢ ਲਈ ਗਈ। ਆਖਰ ਮੰਗਲ ਸਿੰਘ ਵੀ ਪਹਿਲਾਂ ਵਾਲਾ ਤਰੀਕਾ ਵਰਤ ਕੇ ਖੂਹ 'ਤੋਂ ਬਾਹਰ ਆ ਗਿਆ। ਮੰਗਲ ਸਿੰਘ ਨੇ ਹਨੇਰੀ ਖੂਹ 'ਚੋਂ ਬਾਲਟੀਆਂ ਅਤੇ ਟਰੰਕੀ ਕੱਢ ਕੇ ਇੱਕ ਵੱਡਾ ਮਾਰਕਾ ਮਾਰਿਆ ਸੀ। ਲੋਕਾਂ ਨੇ ਤਾੜੀਆਂ ਮਾਰ ਕੇ ਉਹਦਾ ਸਵਾਗਤ ਕੀਤਾ। ਉੱਥੇ ਇਕੱਠੇ ਹੋਏ ਲੋਕਾਂ ਦੀ ਦਿਲਚਸਪੀ ਬਾਲਟੀਆਂ 'ਚ ਨਹੀਂ ਸੀ, ਉਸ ਚਿੱਬੀ ਟਰੰਕੀ 'ਚ ਸੀ। ਇਹ 1948 ਦਾ ਵਰ੍ਹਾ ਸੀ। ਪਿਛਲੇ ਵਰ੍ਹੇ ਇੱਕ ਨਵਾਂ ਮੁਲਕ ਬਣਿਆ ਸੀ। ਉਦੋਂ ਬਹੁਤ ਲੁੱਟ ਖਸੁੱਟ ਹੋਈ ਸੀ। ਕੁਝ ਲੋਕ ਜਾਨ ਬਚਾ ਕੇ ਭਰੇ ਘਰ ਛੱਡ ਕੇ ਨਵੇਂ ਮੁਲਕ 'ਚ ਚਲੇ ਗਏ ਸੀ। ਉਹਨਾਂ ਉਦੋਂ ਆਪੋ ਆਪਣੇ ਢੰਗ ਨਾਲ ਕੀਮਤੀ ਸਮਾਨ ਲੁਕਾ ਦਿੱਤਾ ਸੀ। ਸ਼ਾਇਦ ਉਹਨਾਂ ਇਹ ਸੋਚਿਆ ਸੀ ਕਿ ਉਹ ਪਰਤ ਕੇ ਆਪਣਾ ਕੀਮਤੀ ਸਮਾਨ ਲੈ ਜਾਣਗੇ, ਪਰ ਇਸ ਤਰ੍ਹਾਂ ਹੋਇਆ ਨਹੀਂ ਸੀ। ਲੋਕਾਂ ਦਾ ਅੰਦਾਜ਼ਾ ਸੀ ਕਿ ਉਹ ਟਰੰਕੀ ਸੋਨੇ ਚਾਂਦੀ ਦੇ ਗਹਿਣਿਆਂ ਨਾਲ ਭਰੀ ਹੋਈ ਹੋਏਗੀ। ਉਸ ਖਜ਼ਾਨੇ ਦੀ ਵੰਡ ਨੂੰ ਲੈ ਕੇ ਲੋਕ ਭਾਂਤ ਭਾਂਤ ਦੀਆਂ ਗੱਲਾਂ ਕਰਨ ਲੱਗ ਪਏ। ਕੁਝ ਜਣਿਆਂ ਨੇ ਆਖਿਆ ਉਹ ਖਜ਼ਾਨਾ ਸਾਰਿਆਂ 'ਚ ਬਰਾਬਰ ਵੰਡਿਆ ਜਾਣਾ ਚਾਹੀਦਾ ਸੀ। ਉਹ ਖੋਈ ਦੋ ਘਰਾਂ ਦੀ ਸਾਂਝੀ ਸੀ। ਹੁਣ ਤੋਂ ਪਹਿਲਾਂ ਉਜਾੜੇ ਵੇਲੇ ਜਿਹੜੇ ਵੀ ਲੋਕ ਉਹਨਾਂ ਘਰਾਂ 'ਚ ਰਹਿੰਦੇ ਸਨ, ਟਰੰਕੀ ਉਹਨਾਂ ਹੀ ਖੂਹ 'ਚ ਸੁੱਟੀ ਹੋਊ। ਕੁਝ ਦੀ ਇਹ ਵੀ ਰਾਏ ਸੀ ਕਿ ਟਰੰਕੀ ਦਾ ਖਜ਼ਾਨਾ ਉਹਨਾਂ ਘਰਾਂ ਦੇ ਹੋਣ ਵਾਲੇ ਮਾਲਕਾਂ 'ਚ ਅੱਧਾ ਅੱਧਾ ਵੰਡ ਦੇਣਾ ਚਾਹੀਦਾ। ਉਸ ਰੌਲੇ ਰੱਪੇ 'ਚ ਹੀ ਕਿਸੇ ਨੇ ਟਰੰਕੀ ਖੋਲ੍ਹਤੀ। ਟਰੰਕੀ ਜਿਲਬ ਦੀ ਭਰੀ ਹੋਈ ਸੀ। ਟਰੰਕੀ 'ਚ ਕੋਈ ਵੀ ਗਹਿਣਾ ਜਾਂ ਕੀਮਤੀ ਸਮਾਨ ਨਹੀਂ ਸੀ। ਮੈਂ ਉਦੋਂ 7 ਕੁ ਵਰ੍ਹਿਆਂ ਦਾ ਸੀ। ਅਣਵੇਖੇ ਨੂੰ ਜਾਣਨ ਦੀ ਜਗਿਆਸਾ ਦਾ ਬੀਜ ਉਦੋਂ ਹੀ ਮੇਰੇ ਅੰਦਰ ਬੀਜਿਆ ਗਿਆ ਸੀ। ਇਹੋ ਬੀਜ ਪਰੀ ਕਹਾਣੀਆਂ ਦਾ ਵੀ ਸੀ। ਧੰਨਵਾਦ। ਅਗਲੀ ਕਹਾਣੀ ਹੈ ਗੱਲੜ ਦੀ ਪੂਛ। ਸਕੂਲ ਵਿੱਚ ਮੈਨੂੰ ਨਿੱਤ ਨਵੀਆਂ ਗੱਲਾਂ ਦਾ ਪਤਾ ਲੱਗਦਾ ਰਹਿੰਦਾ ਸੀ। ਇਹ ਗੱਲ ਵੀ ਮੈਂ ਸਕੂਲ ਵਿੱਚ ਹੀ ਆਪਣੇ ਬੇਲੀ ਤੇਜੇ ਦੇ ਮੂੰਹੋਂ ਸੁਣੀ ਸੀ ਕਿ ਗੱਲੜ ਦੀ ਪੂਛ ਵਿੱਚ ਆਨਾ ਹੁੰਦਾ ਹੈ। ਆਨਾ ਉਸ ਜ਼ਮਾਨੇ ਦਾ ਸਿੱਕਾ ਸੀ। 16 ਆਨੇ ਹੁਣ ਤਾਂ 1 ਰੁਪਈਆ ਹੋ ਜਾਂਦਾ ਸੀ। ਇੱਕ ਆਨੇ ਦੀ ਤਾਂ ਬਹੁਤ ਸਾਰੀ ਚੀਜ਼ੀ ਖਰੀਦੀ ਜਾ ਸਕਦੀ ਸੀ। ਆਨਾ, ਮੈਂ ਹੈਰਾਨ ਹੋਇਆ ਬੋਲਿਆ ਸਾਂ, ਇਹ ਕਿਸ ਤਰ੍ਹਾਂ ਹੋ ਸਕਦਾ, ਮੈਂ ਪਹਿਲਾਂ ਤਾਂ ਕਦੀ ਸੁਣਿਆ ਨਹੀਂ। ਤੇਜਾ ਹੱਸਿਆ ਸੀ, ਤੂੰ ਸ਼ਹਿਰੋਂ ਆਇਆ, ਤੈਨੂੰ ਕੀ ਪਤਾ।
ਗਾਲੜ ਤਾਂ ਉੱਥੇ ਵੀ ਹੈਗੇ ਸੀ। ਉਹ ਫਿਰ ਤਾਂ ਤੂੰ ਵੇਖਿਆ ਹੋਊ ਗਾਲੜ ਕਿਸ ਤਰ੍ਹਾਂ ਘੜੀ ਮੁੜੀ ਪੂਛ ਤਾਂ ਚੁੱਕਦਾ ਹੈ ਤੇ ਫਿਰ ਪਟਕਾ ਪਟਕਾ ਹੇਠਾਂ ਮਾਰਦਾ। ਹਾਂ ਗਾਲੜ ਕਰਦਾ ਤਾਂ ਇਸ ਤਰ੍ਹਾਂ ਹੀ ਹੈ, ਆਨੇ ਕਰਕੇ ਗਾਲੜ ਔਖਾ ਰਹਿੰਦਾ, ਇਸੇ ਲਈ ਪੂਛ ਜ਼ਮੀਨ ਤੇ ਮਾਰਦਾ ਰਹਿੰਦਾ। ਆਨਾ ਗਾਲੜ ਦੇ ਢਿੱਡ 'ਚ ਹੁੰਦਾ, ਉਹ ਨਹੀਂ ਪੂਛ 'ਚ ਹੁੰਦਾ। ਪੂਛ 'ਚ ਕਿੱਥੇ, ਪੂਛ ਤਾਂ ਕੁਲੀ ਜਿਹੀ ਹੁੰਦੀ ਹੈ, ਆਨਾ ਪੂਛ ਦੇ ਮੁੱਢ ਕੋਲ ਹੁੰਦਾ। ਹੋਰਨਾਂ ਮੁੰਡਿਆਂ ਨੂੰ ਵੀ ਇਸ ਬਾਰੇ ਪਤਾ ਸੀ, ਗੱਲ ਮੇਰੇ ਮੰਨਣ 'ਚ ਆ ਗਈ। ਖਵਾਸਪੁਰ ਪਿੰਡ ਪੁਰਾਣੇ ਥੇ 'ਤੇ ਬਣਿਆ ਹੋਇਆ ਸੀ। ਉੱਥੇ ਅਸੀਂ ਜਿਸ ਮਕਾਨ 'ਚ ਰਹਿੰਦੇ ਸੀ ਉਹ ਕੁਝ ਉੱਚੇ ਥਾਂ ਸੀ, ਢਲਾਣ ਉੱਤਰ ਕੇ ਖੁੱਲ੍ਹੀ ਡੁੱਲੀ ਹਵੇਲੀ ਸੀ। ਉੱਥੇ ਮਾਲ ਡੰਗਰ ਖੁਰਲੀਆਂ ਉੱਤੇ ਬੱਝੇ ਜੁਗਾਲੀ ਕਰਦੇ ਵਿਖਾਈ ਦਿੰਦੇ ਸਨ। ਹਵੇਲੀ ਦੇ ਐਨ ਵਿਚਕਾਰ ਕਿੱਕਰ ਦਾ ਰੁੱਖ ਸੀ, ਜਦੋਂ ਮੀਂਹ ਪਵੇ ਕਿੱਕਰ ਨੂੰ ਪਾਣੀ ਉਦੋਂ ਹੀ ਮਿਲਦਾ ਸੀ, ਇਸ ਕਰਕੇ ਕਿੱਕਰ ਆਮ ਤੌਰ ਉੱਤੇ ਤਿਰਹਾਈ ਰਹਿੰਦੀ ਸੀ। ਪਾਣੀ ਨਾ ਮਿਲਣ ਕਰਕੇ ਕਿੱਕਰ ਦਾ ਸੱਕ ਬਹੁਤ ਚੀੜਾ ਸੀ। ਕੱਪੜਿਆਂ ਨੂੰ ਰੰਗਣ ਲਈ ਮਾਂ ਨੇ ਉਸ ਕਿੱਕਰ ਦਾ ਸੱਕ ਬਹੁਤ ਵਾਰ ਵਰਤਿਆ ਸੀ। ਉਹ ਸੱਕ ਨੂੰ ਇੱਕ ਅੱਧ ਦਿਨ ਲਈ ਪਾਣੀ 'ਚ ਭਿਉਂ ਦਿੰਦੀ ਸੀ, ਫਿਰ ਉਸ ਪਾਣੀ 'ਚ ਕੱਪੜੇ ਡੋਬ ਦਿੰਦੀ ਸੀ। ਸੱਕਾਂ ਵਿੱਚੋਂ ਨਿਕਲਿਆ ਗੂੜਾ ਨਸਵਾਰੀ ਰੰਗ ਕੱਪੜਿਆਂ ਉੱਤੇ ਚੜ੍ਹ ਜਾਂਦਾ ਸੀ। ਉਸ ਕਿੱਕਰ ਦੀਆਂ ਟਾਹਣੀਆਂ ਵੀ ਨਰਮ ਕਚੂਰ ਨਹੀਂ ਸਨ, ਇਸ ਕਰਕੇ ਘਰ ਦਾ ਕੋਈ ਵੀ ਜੀਅ ਉਸ ਕਿੱਕਰ ਦੀ ਦਾਤਣ ਨਹੀਂ ਸੀ ਕਰਦਾ। ਉਸ ਕਿੱਕਰ ਦੇ ਫੁੱਲ ਬਹੁਤ ਕੰਮ ਆਉਂਦੇ ਸਨ। ਮਾਵਾਂ ਉਹਦੇ ਫੁੱਲ ਚੁਗ ਲੈਂਦੀਆਂ ਸਨ ਅਤੇ ਉਹਨਾਂ ਫੁੱਲਾਂ ਨੂੰ ਪੀਸ ਕੇ ਚੂਰਾ ਤਿਆਰ ਕਰ ਲੈਂਦੀਆਂ ਸਨ। ਨਿੱਕੇ ਬਾਲਾਂ ਨੂੰ ਨਹਾਉਣ ਤੋਂ ਪਿੱਛੋਂ ਮਾਵਾਂ ਉਹ ਚੂਰਾ ਬਾਲਾਂ ਦੇ ਲਾ ਦਿੰਦੀਆਂ ਸਨ। ਉਹ ਪੀਲਾ ਪਾਊਡਰ ਲਾਉਣ ਨਾਲ ਬਾਲਾਂ ਦੇ ਸਰੀਰ ਨੂੰ ਮੁੜਕੇ ਦੀ ਲਾਗ ਨਹੀਂ ਸੀ ਲੱਗਦੀ ਅਤੇ ਮੁੜਕੇ ਦੀ ਬੋ ਵੀ ਨਹੀਂ ਸੀ ਆਉਂਦੀ। ਉਸ ਕਿੱਕਰ ਉੱਤੇ ਮੈਂ ਇੱਕ ਨਹੀਂ ਕਈ ਗਾਲੜ ਵੇਖੇ ਸਨ। ਉਹ ਗਾਲੜ ਦਿਨ ਭਰ ਕਿੱਕਰ ਉੱਤੇ ਛੂਣ ਛਪਾਈ ਖੇਡਦੇ ਰਹਿੰਦੇ ਸੀ, ਟਾਹਣੀਓ ਟਾਹਣੀ ਇੱਕ ਦੂਜੇ ਦੇ ਪਿੱਛੇ ਨੱਸਦੇ ਸਨ। ਕਦੀ ਕਦੀ ਉਹ ਕਿੱਕਰ ਤੋਂ ਹੇਠਾਂ ਵੀ ਉੱਤਰ ਆਉਂਦੇ ਸਨ, ਖਲੋ ਕੇ ਇੱਧਰ ਉੱਧਰ ਝਾਕਦੇ ਸਨ, ਪੂਛਾਂ ਅਸਮਾਨ ਵੱਲ ਖੜੀਆਂ ਕਰ ਲੈਂਦੇ ਸਨ ਅਤੇ ਫਿਰ ਪੂਛ ਜ਼ਮੀਨ ਉੱਤੇ ਮਾਰ ਕੇ ਨੱਸ ਜਾਂਦੇ ਸਨ। ਮੈਨੂੰ ਲੱਗਾ ਉਹ ਵੰਗਾਰ ਰਹੇ ਸਨ, ਭਲੋ ਫੜ ਕੇ ਵਿਖਾ ਸਨ। ਗਾਲੜ ਪੂਛ ਵਿੱਚ ਪੈਸੇ ਲੁਕਾ ਕੇ ਨੱਸੇ ਫਿਰਦੇ ਸਨ, ਭਲਾ ਉਹਨਾਂ ਪੈਸੇ ਕੀ ਕਰਨੇ ਸਨ। ਉਹ ਪੈਸੇ ਮੇਰੇ ਕੋਲ ਹੋਣ ਤਾਂ ਮੈਂ ਗਲੀ ਦੇ ਮੋੜ ਵਾਲੀ ਗਣਪਤੀ ਦੁਕਾਨ ਤੋਂ ਮੁਰਮੁਰਾ ਗੱਚਕ ਤੇ ਖੱਟੀਆਂ ਮਿੱਠੀਆਂ ਡੱਡੀਆਂ ਮੱਛੀਆਂ ਖਰੀਦ ਲਵਾਂ ਅਤੇ ਖੂਬ ਖਾਵਾਂ। ਦੁਪਹਿਰ ਦਾ ਵੇਲਾ ਸੀ, ਧੁੱਪ ਤਿੱਖੀ ਸੀ, ਮੈਂ ਗਾਲੜ ਫੜਨ ਦੀ ਮੁਹਿੰਮ ਸ਼ੁਰੂ ਕਰ ਲਈ। ਇੱਕ ਗਾਲੜ ਕਿੱਕਰ ਹੇਠਾਂ ਟੁੱਕੜਾ ਟੁੱਕ ਰਿਹਾ ਸੀ, ਉਹਨੂੰ ਫੜਨ ਲਈ ਮੈਂ ਅਗਾਂਹ ਹੋਇਆ ਤਾਂ ਉਹਨੇ ਨਿੱਕੀਆਂ ਨਿੱਕੀਆਂ ਦੰਦੀਆਂ ਨਾਲ ਕਿੱਟ ਕਿੱਟ ਕੀਤੀ, ਪੂਛ ਜ਼ਮੀਨ ਉੱਤੇ ਮਾਰੀ ਅਤੇ ਝਕਾਨੀ ਦੇ ਕੇ ਕਿੱਕਰ 'ਤੇ ਚੜ੍ਹ ਗਿਆ। ਗਾਲੜ ਮੇਰੇ ਨਾਲੋਂ ਵੱਧ ਤੇਜ਼ ਸੀ, ਮੈਂ ਉਹਦੇ ਪਿੱਛੇ ਪਿੱਛੇ ਕਿੱਕਰ 'ਤੇ ਚੜ੍ਹ ਗਿਆ। ਮੈਨੂੰ ਰੁੱਖਾਂ ਉੱਤੇ ਚੜ੍ਹਨ ਦੀ ਮੁਹਾਰਤ ਨਹੀਂ ਸੀ, ਮੇਰੇ ਗੋਡਿਆਂ ਉੱਤੇ ਰਗੜਾਂ ਲੱਗ ਗਈਆਂ, ਮੈਂ ਹਰਖ ਗਿਆ। ਮੈਂ ਸੋਚ ਲਿਆ ਕਿ ਹੁਣ ਗਾਲੜ ਨੂੰ ਹੇਠਾਂ ਨਹੀਂ ਉਤਰਨ ਦੇਣਾ, ਜਦੋਂ ਵੀ ਉਹ ਕਿੱਕਰ 'ਤੇ ਉਤਰਨਾ ਚਾਹੂ ਮੈਂ ਉਦੋਂ ਹੀ ਉਹਨੂੰ ਦਬੋਚ ਲਊਂ। ਮੈਂ ਇੱਕ ਮੋਟੇ ਟਾਹਣੇ ਨੂੰ ਚੰਬੜਿਆ ਹੋਇਆ ਸੀ, ਡਿੱਗਣ ਦੇ ਬਚਾਅ ਕਰਦਾ ਮੈਂ ਹੌਲੀ ਹੌਲੀ ਅਗਾਂਹ ਸਰਕਿਆ। ਗਾਲੜ ਨੇ ਮੇਰੀ ਨੀਤ ਜਾਣ ਲਈ ਸੀ, ਉਸ ਟਹਿਣੀ ਤੋਂ ਦੂਜੀ ਟਹਿਣੀ 'ਤੇ ਚਲਾ ਗਿਆ। ਮੇਰੇ ਲਈ ਇਸ ਤਰ੍ਹਾਂ ਕਰਨਾ ਸੌਖਾ ਨਹੀਂ ਸੀ, ਮੈਨੂੰ ਪਿਛਾਂ ਸਰਕ ਕੇ ਉੱਥੋਂ ਤੱਕ ਜਾਣਾ ਪੈਣਾ ਸੀ ਜਿੱਥੋਂ ਤਣੇ 'ਚੋਂ ਦੂਜਾ ਟਾਹਣ ਫੁੱਟਦਾ ਸੀ। ਮੈਂ ਇਸ ਤਰ੍ਹਾਂ ਉਸ ਗਾਲੜ ਦਾ ਪਿੱਛਾ ਕਰਦਾ ਮੁੜਕੋ ਮੁੜਕੀ ਹੋ ਗਿਆ ਸੀ। ਕਿੱਕਰ ਉੱਤੇ ਗਾਲੜ ਹੋਰ ਵੀ ਸਨ, ਉਹ ਸਾਰੇ ਮੈਨੂੰ ਚੜਾ ਰਹੇ ਪ੍ਰਤੀਤ ਹੁੰਦੇ ਸਨ। ਕਿੱਕਰ ਦੀਆਂ ਸੂਲਾਂ ਵੀ ਗਾਲੜਾਂ ਵੱਲ ਦੀਆਂ ਹੋ ਗਈਆਂ ਸਨ। ਉਹ ਗਾਲੜਾਂ ਨੂੰ ਕੁਝ ਨਹੀਂ ਸੀ ਆਖ ਰਹੀਆਂ, ਸੂਲਾਂ ਮੈਨੂੰ ਥਾਂ ਥਾਂ ਤੋਂ ਵਿੰਨ ਰਹੀਆਂ ਸਨ। ਇੱਕ ਵਾਰ ਜਾਪਿਆ ਮੈਂ ਗਾਲੜ ਨੂੰ ਘੇਰ ਲਿਆ ਸੀ, ਹੁਣ ਉਹ ਮੈਥੋਂ ਬਚ ਕੇ ਕਿਧਰੇ ਵੀ ਨਹੀਂ ਸੀ ਜਾ ਸਕਦਾ। ਕਿੱਕਰ ਦੀ ਦੂਸਰੀ ਟਾਹਣੀ ਉਹਦੇ ਤੋਂ ਦੂਰ ਸੀ, ਗਾਲੜ ਕੋਲੋਂ ਇੰਨੀ ਲੰਮੀ ਛਾਲ ਨਹੀਂ ਸੀ ਲੱਗਣੀ। ਉਹਨੇ ਗੋਲ ਗੋਲ ਅੱਖਾਂ ਨਾਲ ਮੇਰੇ ਵੱਲ ਵੇਖਿਆ, ਉਹ ਬੇਬਸ ਵਿਖਾਈ ਦੇ ਰਿਹਾ ਸੀ। ਇਸ ਵਾਰ ਉਹਨੇ ਪੂਛ ਵੀ ਹੇਠਾਂ ਉੱਤੇ ਨਹੀਂ ਸੀ ਕੀਤੀ, ਮੇਰਾ ਪੂਰਾ ਧਿਆਨ ਗਾਲੜ ਨੂੰ ਦਬੋਚਣ ਵੱਲ ਸੀ। ਉਸ ਪਲ ਮੈਨੂੰ ਇਹ ਵੀ ਭੁੱਲ ਗਿਆ ਕਿ ਮੈਂ ਕਿੱਕਰ ਦੀ ਟਾਹਣੀ ਨਾਲ ਚੰਬੜਿਆ ਹੋਇਆ ਸੀ। ਗਾਲੜ ਨੂੰ ਦਬੋਚਣ ਲਈ ਮੈਂ ਦੋਵੇਂ ਹੱਥ ਟਾਹਣੀ ਨਾਲੋਂ ਛੱਡ ਦਿੱਤੇ ਅਤੇ ਅਗਾਂਹ ਵੱਲ ਲਪਕਿਆ। ਟਾਹਣੀ ਦਾ ਅਗਲਾ ਸਿਰਾ ਮੇਰੇ ਭਾਰ ਨਾਲ ਨਿਉਂ ਗਿਆ ਅਤੇ ਮੈਂ ਧੜੰਮ ਕਰਕੇ ਭੁੰਜੇ ਡਿੱਗ ਪਿਆ। ਮੇਰੀਆਂ ਅੱਖਾਂ ਸਾਹਮਣੇ ਭੰਬੜ ਤਾਰੇ ਨੱਚਣ ਲੱਗ ਪਏ। ਮਾਂ ਪਤਾ ਨਹੀਂ ਕਿਹੜੇ ਵੇਲੇ ਹਵੇਲੀ 'ਚ ਪਾਥੀਆਂ ਉਥੱਲਣ ਆ ਗਈ ਸੀ, ਉਹ ਖੜਾਕ ਸੁਣ ਕੇ ਮੇਰੇ ਵੱਲ ਨੱਸੀ। ਮਾਂ ਨੇ ਮੈਨੂੰ ਆਸਰਾ ਦੇ ਕੇ ਛਾਵੇਂ ਬਿਠਾ ਦਿੱਤਾ। ਮੇਰੇ ਨੇੜੇ ਗਾਲੜ ਡਿੱਗਿਆ ਪਿਆ ਸੀ, ਉਹ ਕੁਝ ਹੋਰੂੰ ਜੇ ਸਾਹ ਲੈ ਰਿਹਾ ਸੀ। ਮੇਰਾ ਸਰੀਰ ਸੂਲਾਂ ਦੇ ਵਿੰਨਣ ਕਰਕੇ ਸੜੂ ਸੜੂ ਕਰ ਰਿਹਾ ਸੀ। ਮੇਰੇ ਗੋਡੇ ਛਿੱਲੇ ਗਏ ਸਨ, ਸਿਰ ਉੱਤੇ ਰੋਬੜਾ ਪੈ ਗਿਆ ਸੀ, ਕਿੱਕਰ ਉੱਤੋਂ ਡਿੱਗ ਕੇ ਸ਼ਾਇਦ ਮੇਰਾ ਸਿਰ ਕਿਸੇ ਰੋੜੇ ਉੱਤੇ ਵੱਜਿਆ ਸੀ, ਪਰ ਮੇਰੀ ਸੱਟ ਆਮ ਜਿਹੀ ਸੀ। ਮਾਂ ਨੇ ਗਾਲੜ ਨੂੰ ਦੋਵਾਂ ਹੱਥਾਂ 'ਚ ਚੁੱਕ ਲਿਆ ਅਤੇ ਉਹਦੇ ਮੂੰਹ 'ਚ ਪਾਣੀ ਦੇ ਕੁਝ ਤੁਪਕੇ ਪਾਏ। ਉਹ ਕੁਝ ਸਾਵੇਂ ਸਾਹ ਲੈਣ ਲੱਗ ਪਿਆ ਤਾਂ ਮਾਂ ਨੇ ਗਾਲੜ ਨੂੰ ਹੇਠਾਂ ਰੱਖਤਾ। ਮੈਨੂੰ ਪਾਣੀ ਦਾ ਗਲਾਸ ਫੜਾ ਕੇ ਉਸ ਪੁੱਛਿਆ, ਤੂੰ ਕਿੱਕਰ ਉੱਤੇ ਕੀ ਲੈਣ ਚੜਿਆ ਸੀ? ਮੈਂ ਗਾਲੜ ਨੂੰ ਫੜਨਾ ਸੀ। ਤੂੰ ਕੀ ਕਰਨਾ ਸੀ ਗਾਲੜ ਫੜ ਕੇ? ਮਾਂ ਹੈਰਾਨ ਹੋਈ ਬੋਲੀ।
ਮੈਂ ਉਹਦੀ ਪੂਛ ਚੋਂ ਆਨਾ ਕੱਢਣਾ ਸੀ। ਮੈਂ ਭੋਲੇ ਭਾ ਮਾਂ ਨੂੰ ਦੱਸਿਆ। ਆਨਾ ਆਨਾ ਹੁੰਦਾ ਉਹਦੀ ਪੂਛ ਚ? ਹਾਂ, ਮੈਨੂੰ ਤੇਜੇ ਨੇ ਦੱਸਿਆ ਸੀ। ਮਾਂ ਮੁਸਕਰਾਈ ਤੇ ਗਾਲਣ ਨੂੰ ਮੁੜ ਹੱਥਾਂ ਚੁੱਕ ਕੇ ਮੇਰੇ ਸਾਹਮਣੇ ਕਰ ਦਿੱਤਾ। ਲੈ ਵੇਖ ਕਿੱਥੇ ਆਨਾ। ਮੈਂ ਪੋਟਿਆਂ ਨਾਲ ਗਾਲੜ ਦੀ ਪੂਛ ਨੂੰ ਟੋਇਆ, ਉਹ ਆਨਾ ਕਿਧਰੇ ਵੀ ਨਹੀਂ ਸੀ। ਮੇਰੇ ਹੱਥੋਂ ਉਸ ਮਾਸੂਮ ਜਿਹੇ ਗਾਲੜ ਦੀ ਹੱਤਿਆ ਹੋ ਚੱਲੀ ਸੀ। ਉਹਨੇ ਮੇਰਾ ਕਦੀ ਕੁਝ ਨਹੀਂ ਸੀ ਵਿਗਾੜਿਆ, ਸਗੋਂ ਗਾਲੜਾਂ ਦੀ ਛੂਣ ਛੁਪਾਈ ਨੇ ਮੇਰਾ ਕਈ ਵਾਰ ਜੀ ਲਾਇਆ ਸੀ। ਮੈਂ ਐਵੇਂ ਬਿਨਾਂ ਸੋਚੇ ਸਮਝੇ ਤੇਜੇ ਦੀ ਗੱਲ ਮੰਨ ਲਈ ਸੀ। ਮੈਂ ਰੋਣ ਹਾਕਾ ਹੋ ਗਿਆ। ਮਾਂ ਗਾਲੜ ਨੂੰ ਕਿੱਕਰ ਦੇ ਮੁੱਢ ਕੋਲ ਛੱਡ ਆਈ ਤੇ ਬੋਲੀ, ਹੁਣ ਜੀ ਛੋਟਾ ਨਾ ਕਰ, ਸੱਚ ਨੂੰ ਲੱਭਣਾ ਮਾੜੀ ਗੱਲ ਨਹੀਂ, ਪਰ ਇਸ ਤਰ੍ਹਾਂ ਨਹੀਂ ਵੀਰ, ਇਸ ਤਰ੍ਹਾਂ ਤਾਂ ਬਿਲਕੁਲ ਵੀ ਨਹੀਂ। ਮੈਂ ਗਾਲੜ ਵੱਲ ਵੇਖਿਆ। ਗਾਲੜ ਆਪਣੀ ਥਾਂ ਤੋਂ ਨਹੀਂ ਸੀ ਹਿੱਲਿਆ, ਉਹ ਸਹਿਮਿਆ ਹੋਇਆ ਅਜੇ ਤੱਕ ਵੀ ਕਿੱਕਰ ਦੇ ਮੁੱਢ ਕੋਲ ਹੀ ਪਿਆ ਸੀ। ਉਹਨੇ ਅਚਨਚੇਤੀ ਸਿਰ ਉਤਾਂਹ ਚੁੱਕ ਕੇ ਮੇਰੇ ਵੱਲ ਵੇਖਿਆ, ਦੰਦੀਆਂ ਨਾਲ ਕਿਟ ਕਿਟ ਕੀਤੀ, ਪੂੰਛ ਉਤਾਂਹ ਚੁੱਕ ਕੇ ਜ਼ਮੀਨ ਉੱਤੇ ਮਾਰੀ ਤੇ ਫਿਰ ਕਿੱਕਰ ਉੱਤੇ ਚੜ ਗਿਆ। ਧੰਨਵਾਦ। ਅਖੀਰਲੀ ਕਹਾਣੀ, ਭਾਈਏ ਦਾ ਗਜਰੇਲਾ। ਭਾਈਆ ਗੁਰਬਚਨ ਸਿੰਘ ਸਾਨੂੰ ਚਿਰਾਂ ਬਾਅਦ ਮਿਲਣ ਆਇਆ ਸੀ। ਸੱਗਾ ਰਿੱਤਾ ਸਾਖ ਹੋਣ ਕਰਕੇ ਉਹਦੀ ਚੰਗੀ ਪ੍ਰਾਹੁਣਚਾਰੀ ਹੋਣੀ ਸੀ, ਪਰ ਦੁਪਹਿਰ ਦਾ ਭੋਜਨ ਕਰਨ ਪਿੱਛੋਂ ਭਾਈਆ ਵਾਪਸ ਜਾਣ ਲਈ ਤਿਆਰ ਹੋ ਗਿਆ। ਨਿਆਣੇ ਕਈ ਦਿਨਾਂ ਤੋਂ ਮਾਂ ਨੂੰ ਗਜਰੇਲਾ ਬਣਾਉਣ ਲਈ ਆਖ ਰਹੇ ਸਨ। ਮਾਂ ਨੇ ਹਾਮੀ ਭਰੀ ਸੀ, ਜੇ ਭਾਈਆ ਇੱਕ ਦਿਨ ਲਈ ਰੁਕ ਜਾਏ ਤਾਂ ਗਜਰੇਲਾ ਅੱਜ ਹੀ ਬਣ ਜਾਣਾ ਸੀ। ਭਾਈਏ ਨੇ ਨਿਆਣਿਆਂ ਦੀ ਗੱਲ ਮੰਨ ਲਈ। ਮਾਂ ਨੇ ਆਖਿਆ, ਜੇ ਅਸੀਂ ਕਿੱਧਰੋਂ ਗਾਜਰਾਂ ਲੈ ਆਈਏ ਤਾਂ ਗਜਰੇਲਾ ਬਣਾ ਦਿਓ। ਅਸੀਂ ਗਾਜਰਾਂ ਲੱਭਣ ਤੁਰ ਪਏ। ਖਵਾਸਪੁਰ ਬਹੁਤਾ ਵੱਡਾ ਪਿੰਡ ਨਹੀਂ ਸੀ, ਉੱਥੇ ਕੋਈ ਇਹੋ ਜਿਹੀ ਦੁਕਾਨ ਵੀ ਨਹੀਂ ਸੀ ਜਿੱਥੇ ਗਾਜਰਾਂ ਮੁੱਲ ਵਿਕਦੀਆਂ ਹੋਣ। ਸਾਨੂੰ ਕਿੱਧਰੋਂ ਵੀ ਗਾਜਰਾਂ ਨਾ ਮਿਲੀਆਂ, ਅਸੀਂ ਖਾਲੀ ਹੱਥ ਪਰਤ ਆਏ। ਗਜਰੇਲੇ ਤੋਂ ਬਿਨਾਂ ਉਸ ਰਾਤ ਭੋਜਨ ਬੇਸਵਾਦਾ ਜਿਹਾ ਲੱਗਿਆ। ਅਗਲੇ ਦਿਨ ਤੜਕ ਸਾਰੀ ਭਾਈਏ ਨੇ ਵਾਪਸ ਜਾਣ ਦੀ ਤਿਆਰੀ ਕਰ ਲਈ। ਨਿਆਣਿਆਂ ਨੂੰ ਲੱਗਾ ਜੇ ਭਾਈਆ ਚਲਾ ਗਿਆ ਤਾਂ ਗਜਰੇਲਾ ਨਹੀਂ ਸੀ ਬਣਨਾ। ਨਿਆਣਿਆਂ ਨੇ ਮੁੜ ਭਾਈਏ ਉੱਤੇ ਰੁਕਣ ਲਈ ਜ਼ੋਰ ਪਾਇਆ। ਭਾਈਏ ਨੇ ਇੱਕ ਵਾਰ ਫਿਰ ਸਾਡੀ ਗੱਲ ਮੰਨ ਲਈ। ਅਗਲੇ ਦਿਨ ਪਿਤਾ ਜੀ ਕੰਮ ਉੱਤੇ ਜਾਣ ਲੱਗੇ ਤਾਂ ਮਾਂ ਨੇ ਆਖਿਆ ਕਿ ਉਹ ਵਾਪਸ ਆਉਂਦੇ ਹੋਏ ਗਾਜਰਾਂ ਜ਼ਰੂਰ ਲਈ ਆਉਣ ਤਾਂ ਕਿ ਗਜਰੇਲਾ ਬਣਾਇਆ ਜਾ ਸਕੇ। ਜਦੋਂ ਪਿਤਾ ਜੀ ਵਾਪਸ ਪਰਤੇ ਤਾਂ ਉਹਨਾਂ ਦੇ ਝੋਲੇ 'ਚ ਗਾਜਰਾਂ ਸਨ। ਉਹ ਗਾਜਰਾਂ ਲਿਆਉਣੀਆਂ ਭੁੱਲ ਗਏ ਸਨ। ਇਸ ਤਰ੍ਹਾਂ ਅਕਸਰ ਹੋਇਆ ਸੀ। ਪਿਤਾ ਜੀ ਆਪਣੇ ਕੰਮ ਵਿੱਚ ਜਾਂ ਗੱਲਾਂ 'ਚ ਕੁਝ ਇਸ ਤਰ੍ਹਾਂ ਗਲਤਾਨ ਹੋ ਜਾਂਦੇ ਸਨ ਕਿ ਉਹਨਾਂ ਨੂੰ ਬਾਕੀ ਸਭ ਕੁਝ ਵਿਸਰ ਜਾਂਦਾ ਸੀ। ਅਸੀਂ ਭਾਈਏ ਨੂੰ ਲੰਮੇ ਸਮੇਂ ਲਈ ਨਹੀਂ ਸੀ ਰੋਕ ਸਕਦੇ, ਹੁਣ ਤਾਂ ਭਾਈਏ ਨੇ ਚਲੇ ਹੀ ਜਾਣਾ ਸੀ। ਅਸੀਂ ਭਾਈਏ ਨੂੰ ਰੋਕਣ ਲਈ ਮੁੜ ਮੋਰਚੇ ਸੰਭਾਲ ਲਏ। ਭਾਈਏ ਨੇ ਤੀਸਰੀ ਵਾਰ ਵੀ ਨਿਆਣਿਆਂ ਦੀ ਗੱਲ ਮੰਨ ਲਈ, ਪਰ ਇਸ ਵਾਰੀ ਚੰਗੀ ਗੱਲ ਇਹ ਹੋਈ ਕਿ ਭਾਈਏ ਨੇ ਕਿਸੇ ਹੱਥ ਅਰਜ਼ੀ ਭੇਜ ਕੇ ਕੰਮ ਤੋਂ 2 ਦਿਨ ਦੀ ਛੁੱਟੀ ਲੈ ਲਈ। ਹੁਣ ਤਾਂ ਭਾਈਏ ਲਈ ਗਜਰੇਲਾ ਬਣਨਾ ਹੀ ਸੀ। ਘਰ 'ਚ ਮੱਝਾਂ ਸਨ, ਦੁੱਧ ਦੀ ਕੋਈ ਘਾਟ ਨਹੀਂ ਸੀ। ਗਜਰੇਲੇ ਵਿੱਚ ਪਾਉਣ ਲਈ ਗਿਰੀਆਂ ਵੀ ਸਨ, ਬਦਾਮ ਵੀ ਸਨ, ਪਰ ਗਾਜਰਾਂ ਕਿੱਥੋਂ ਆਉਣ? ਖਵਾਸਪੁਰ ਤੋਂ ਫਤਿਹਾਬਾਦ ਦਾ ਕਸਬਾ ਮਸਾਂ 2-3 ਕਿਲੋਮੀਟਰ ਦੂਰ ਸੀ। ਉੱਥੇ ਬਾਜ਼ਾਰ ਸੀ, ਉਸ ਬਾਜ਼ਾਰ 'ਚ ਦੁਕਾਨਾਂ ਸਨ। ਉੱਥੇ ਇੱਕ ਦੁਕਾਨ ਸਬਜ਼ੀਆਂ ਦੀ ਵੀ ਸੀ। ਮੈਂ ਉਹ ਦੁਕਾਨ ਆਪਣੇ ਅੱਖੀਂ ਵੇਖੀ ਸੀ ਜਿਸ ਸਾਨੂੰ ਉੱਥੋਂ ਗਾਜਰਾਂ ਮਿਲ ਸਕਦੀਆਂ ਸਨ। ਅਸੀਂ ਮਾਂ ਕੋਲੋਂ ਪੈਸੇ ਲਏ ਤੇ ਗਾਜਰਾਂ ਲਿਆਉਣ ਲਈ ਫਤਿਹਾਬਾਦ ਵੱਲ ਤੁਰ ਪਏ। ਉੱਥੇ ਅਸੀਂ ਸਬਜ਼ੀ ਵਾਲੀ ਦੁਕਾਨ ਲੱਭ ਲਈ। ਉਸ ਦੁਕਾਨ 'ਚ ਆਲੂ, ਗੰਢੇ, ਟਮਾਟਰ, ਹੋਰ ਵੀ ਕਈ ਭਾਂਤ ਦੀਆਂ ਸਬਜ਼ੀਆਂ ਸਨ, ਪਰ ਗਾਜਰਾਂ ਨਹੀਂ ਸਨ। ਅਸੀਂ ਨਿਰਾਸ਼ ਮੁੜ ਆਏ। ਗਜਰੇਲੇ ਦੀ ਉਡੀਕ 'ਚ ਭਾਈਏ ਦੀਆਂ ਛੁੱਟੀਆਂ ਮੁੱਕ ਗਈਆਂ। ਭਾਈਆ ਵਾਪਸ ਜਾਣ ਲਈ ਉੱਥੋਂ ਤੁਰਿਆ ਤਾਂ ਅਸੀਂ ਸਾਰੇ ਨਿਆਣੇ ਉਦਾਸ ਹੋ ਗਏ। ਸਾਰਾ ਪਰਿਵਾਰ ਭਾਈਏ ਨੂੰ ਬਾਹਰਲੇ ਬੂਹੇ ਤੱਕ ਤੋਰਨ ਗਿਆ। ਭਾਈਆ ਹੌਲੀ ਹੌਲੀ ਉੱਥੋਂ ਤੁਰ ਪਿਆ। ਗਲੀ ਦਾ ਮੋੜ ਮੋੜਨ ਲੱਗਿਆ ਉਹਨੇ ਪਿੱਛਾਂ ਭੌਂ ਕੇ ਵੇਖਿਆ ਤੇ ਫਿਰ ਅੱਖਾਂ ਤੋਂ ਓਝਲ ਹੋ ਗਿਆ। ਭਾਈਏ ਦੇ ਚਲੇ ਜਾਣ ਤੋਂ ਕੁਝ ਚਿਰ ਪਿੱਛੋਂ ਹੀ ਪਿਤਾ ਜੀ ਪਰਤੇ ਤਾਂ ਉਹਨਾਂ ਦਾ ਝੋਲਾ ਤਾਜ਼ੀਆਂ ਗਾਜਰਾਂ ਨਾਲ ਭਰਿਆ ਹੋਇਆ ਸੀ। ਉਸ ਦਿਨ ਮਾਂ ਨੇ ਕੜਾਹੀ ਭਰ ਕੇ ਗਜਰੇਲਾ ਬਣਾਇਆ ਤੇ ਸਾਰੇ ਨਿਆਣਿਆਂ ਨੇ ਰੱਜ ਕੇ ਖਾਧਾ। ਉਸ ਦਿਨ ਸਾਡੇ ਘਰ 'ਚ ਗਜਰੇਲੇ ਦਾ ਨਾਂ ਪੱਕਾ ਤੌਰ 'ਤੇ ਭਾਈਏ ਦਾ ਗਜਰੇਲਾ ਹੋ ਗਿਆ। ਵੱਡਾ ਹੋ ਕੇ ਮੈਂ ਕਿਧਰੋਂ ਪੜ੍ਹਿਆ ਸੀ ਕਿ ਪ੍ਰਾਹੁਣਾ ਜ਼ਿਆਦਾ ਦੇਰ ਟਿਕਿਆ ਰਹੇ ਤਾਂ ਉਹਦੇ ਵਿੱਚੋਂ ਬੂਹ ਆਉਣ ਲੱਗ ਪੈਂਦੀ ਹੈ। ਸ਼ਾਇਦ ਉਦੋਂ ਵੀ ਇਹੋ ਹੋਇਆ ਹੋਵੇ, ਨਹੀਂ ਤਾਂ ਭਲਾ ਇਹ ਕਿਸ ਤਰ੍ਹਾਂ ਹੋ ਸਕਦਾ ਸੀ ਕਿ ਗਾਜਰਾਂ ਦਾ ਮੌਸਮ ਹੋਵੇ ਤੇ ਇੱਕ ਹਫ਼ਤਾ ਕਿਧਰੋਂ ਗਾਜਰਾਂ ਹੀ ਨਾ ਮਿਲਣ। ਕੀ ਪਤਾ ਭਾਈਏ ਵਿੱਚੋਂ ਵੀ ਉਦੋਂ ਬੂਹ ਆਉਣ ਲੱਗ ਪਈ ਹੋਵੇ। ਧੰਨਵਾਦ।